हाँ दोस्त, जिदा कि आप सारे जानते हाँ कि कुछ दिनों तो इंद्रजीत निकू का मामला बहुत भखया होया है। इंद्रजीत निकू बारे कोई सिंगर कुछ बोलता है, कोई एक्टर अपना बयान दिता है। इस तरह तुम दस दिए दोस्तों कि एक पंजाबी एक्टर दलजीत कलसी ने इंद्रजीत निकू बारे बयान दिता है, जिस विच उसने इंद्रजीत निकू नूं खरियां सुनाईयां हन, जिसकी कि वीडियो तुसीं अगे देख सकते हो। वीडियो देख के सानूं कमेंट करके जरूर दसना कि दलजीत कलसी ने सही कहा है या फिर गलत। सत श्री अकाल जी। एक दो दिन तो एक वीडियो बड़ी वायरल हुंदी पई है इंद्रजीत निकू साहब दी, किसी बाबे दे सामने वो बैठे हुए है जाके और खर्चा हो गया, शो नहीं है गे, करामात कर दो टाइप जो भी है। देखो कुदरत दा असूल है, जेड़ा भी बंदा सीढ़ियां चढ़दा है, भावे सिंगर है, एक्टर है या कोई भी किसी भी काम दे विच, वो सीढ़ियां उतरनिया भी हुंदियां। तो सीढ़ियां चढ़दे हुए बंदे नूं हुंदा है कि मैं, मेरा टैलेंट, मेरे डिसीजन, मेरे मेरी समझदारी, मनू पता है। उदी ईगो जड़ी हुंदी है आसमान ते हुंदी उस वक्त, और जदों सीढ़ियां उतरनिया पै जान ओए होए, फिर आंदी है नूं उदी अकल टिकाने दे। हुण निकू साहब नूं पंजाब ने इन्ना प्यार किया, जो भी उन्होंने कमाया जा अज भी वह कुछ उन्होंने ढिड दे अंदर कोई अन्न दा दाणा होएगा भी इस वक्त भी, तो पंजाब दे पंजाबी दी वजह नाल ही होएगा, किसी होर वजह नाल नहीं होना मैनूं लगदा। उस दे बाद उन्हां दी पंजाब नूं देण इह है कि पंजाब इंदौर दे जिहड़े बाबे जिन्हों भी वह गए ने, जिहदे कोल मध्य प्रदेश दा कोई बाबा है, उत्थे उहदे चेले चपाटे कह रहे हैं कि बाबा जी की करामात देखिए, गुरु ग्रंथ को मानने वाला पंजाब आधे घंटे में बाबा जी ने बाबा जी के गुणगान करने लगा। ए इंद्रजीत निकू भाजी, ए तुहाडी अचीवमेंट है, पंजाब नू ए देन है तुहाडी, पंजाब नू ए सुनवा रहे हो तुही, बहुत वड्डी तुहाडी अचीवमेंट है। तुही खुद दुनिया भर च घूमे हुए हो, अमरीका, कनेडा, होर भी मुल्कां च तुसीं घूमे हुए हो, और घूम के तुसीं इह सिखिया, सारी जिंदगी तुसीं पग बन के रहे हो, सिक्खी दे विच रहे हो शायद, उस दे बाद तुसीं इह सिखिया, इह पखंडवाद सिखिया, और इस पखंडवाद नूं वधा रहे हो। बल्ले भाजी तुहाडे कुर्बान जाइए, तुहाडे सदके जाइए, तुहाडे क्या तुसीं उत्थे इमोशनल होके कोडे हो रहे हो, एक किस्म दे एक पखंडी सामने जिहड़ा तुहाडा तमाशा बना रहा। जे उस दे विच कोई करामात हुंदी ते तुहानू मध्य प्रदेश दे शो मिले हुंदे, तुहानू यूपी बिहार दे शो मिले हुंदे, उत्थे तुहानू कुत्ते ने भी नहीं पुछना। मैं दोबारा बोलदा, उत्थे तुहानू कुत्ते ने भी नहीं पुछना। तुहाडे रोण करके पंजाब ने तुहाडे ते दया करके तुहानू फिर तुहाडा साथ हाथ तुहाडा फड़ लेना कि यार साडा भरा है, किसी भैये अगे जाके रोन दिया यार, इहनू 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 फड़िए, इह तुहाडे ते पंजाब तरस करके तुहाडे नाल खड़ा हो रहा, और तुसी पंजाब नू इह सुनवा रहे हो। बहुत सारे लोकी जिहड़े आ डेरियां दे वल नू हो जांदे ने, ਇਹ ਕਈ ਵਾਰੀ ਆਪਾਂ ਸੋਚਦੇ ਹਾਂ ਇਹ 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 ਡੰਗਰ ਆਦਮੀ ਹੈ, ਇਹ ਸਿਰਸੇ ਵਾਲਾ ਸਾਧ ਹੋ ਗਿਆ ਜਾਂ ਤੁਹਾਡੇ ਵਾਲਾ ਸਾਧ ਹੋ ਗਿਆ, ਇਹ ਇਹਨਾਂ ਨੂੰ ਕਿੱਦਾਂ, ਕੌਣ ਲੋਕ ਹੁੰਦੇ ਜਿਹੜੇ ਯਾਰ ਇਹਨਾਂ ਦੇ ਸਾਹਮਣੇ ਬੈਠੇ ਹੁੰਦੇ ਆ। ਨਿੱਕੂ ਸਾਹਿਬ ਤੁਸੀਂ ਤਾਂ ਕਮਾਲ ਕਰਤੀ, ਸਿਰੇ ਲਾਤੀ ਗੱਲ, ਔਰ ਤੁਹਾਡੇ ਤੋਂ ਵੀ ਅੱਗੇ ਸਿਰੇ ਲਾਉਣ ਵਾਲੇ ਬੰਦੇ ਬੈਠੇ। ਦੇਖੋ ਤੁਹਾਡੇ ਜਿਹੜੇ ਸਿੰਗਰ ਭਰਾ ਤੁਹਾਨੂੰ ਕਹਿ ਰਿਹਾ ਬ੍ਰੋ ਆਈ ਐਮ ਵਿਦ ਯੂ ਆਲਵੇਸ, ਕਿਸੇ ਇੱਕ ਨੇ ਤੁਹਾਨੂੰ ਇਹ ਨਹੀਂ ਬੋਲਿਆ ਕਿ ਨਿੱਕੂ ਭਰਾਵਾ ਕਿਹੜੇ ਪਖੰਡਾਂ ਚ ਪੈ ਗਿਆ ਯਾਰ, ਤੈਨੂੰ ਮੈਂ ਕੰਮ ਦੇਣਾ ਲੇਕਿਨ ਆ ਪਖੰਡ ਤੋਂ ਬਾਹਰ ਨਿਕਲ। ਕਿਸੇ ਇੱਕ ਨੇ ਨਹੀਂ ਬੋਲਿਆ ਆਈ ਐਮ ਵਿਦ ਯੂ, ਮੈਂ ਤੈਨੂੰ ਕੰਮ ਦਿਆਂਗਾ, ਮੈਂ ਤੈਨੂੰ ਸ਼ੋਅ ਦਿਆਂਗਾ। ਇਹ ਵੀ ਮੈਂ ਮੰਨਦਾ ਕਿ ਜਿੰਨੇ ਵੀ ਸਿੰਗਰ ਹੁੰਦੇ ਆ, ਤਕਰੀਬਨ ਸਿੰਗਰ ਜਿਹੜੇ ਜ਼ਿਆਦਾਤਰ ਜਿਹੜੇ ਸਿੰਗਰ ਹੁੰਦੇ ਆ ਨਿਖੱਦ ਹੁੰਦੇ ਆ, ਦਿਮਾਗ ਤੋਂ ਪੈਦਲ ਹੁੰਦੇ ਆ, ਔਰ ਬਹੁਤ ਜ਼ਿਆਦਾ ਵਹਿਮੀ ਭਰਮੀ ਔਰ ਪਖੰਡੀ ਹੁੰਦੇ ਆ। ਇਹਨਾਂ ਸਿੰਗਰਾਂ ਨੂੰ ਭਾਵੇਂ ਕਾਮਯਾਬ ਨੇ ਤੇ ਇਹ ਡਰਦੇ ਨੇ ਕਿ ਮੇਰੇ ਸ਼ੋਅ ਘੱਟ ਨਾ ਹੋ ਜਾਣ, ਜਿਹਦੇ ਘੱਟ ਹੈ
ਉਹ ਕਹਿੰਦਾ ਮੇਰੇ ਵੱਧ ਕਿੱਦਾਂ ਹੋਣ ਤੇ ਇਹਨਾਂ ਨੂੰ ਪੰਡਿਤ ਇੰਨਾ ਲੁੱਟਦੇ ਨੇ ਸਾਰਿਆਂ ਨੂੰ ਤਕਰੀਬਨ ਹਵਨ ਕਰਾ ਲਓ ਪਾਠ ਕਰਾ ਲਓ ਮੈਂ ਤੁਹਾਡੇ ਲਈ ਫਲਾਣੀ ਪੂਜਾ ਕਰ ਦਿੰਦਾ ਫਲਾਨ ਕਰ ਦਿੰਦਾ ਇਹ ਸਾਰੇ ਜਿਹੜੇ ਸਿੰਗਰ ਨੇ ਇਹ ਸਭ ਇਹਦੇ ਵਿੱਚ ਹੀ ਆਪਣਾ ਪੈਸਾ ਲੁਟਾਉਂਦੇ ਆ ਬਾਅਦ ਚੋਂ ਫਿਰ ਬਾਬੇ ਅੱਗੇ ਜਾ ਕੇ ਤੁਸੀਂ ਅੱਜ ਅਗਰ ਪਬਲਿਕਲੀ ਲੋਕਾਂ ਦੇ ਵਿੱਚ ਜਾ ਕੇ ਇੱਕ ਬਾਬੇ ਅੱਗੇ ਆ ਕੇ ਰੋਣ ਲੱਗ ਗਏ ਹੋ ਤੇ ਇਸਦਾ ਮਤਲਬ ਜਦ ਤੁਹਾਡੇ ਕੋਲ ਪੈਸੇ ਆਏ ਹੋਣੇ ਤਾਂ ਤੁਸੀਂ ਇਹਨਾਂ ਇਹਨਾਂ ਪਖੰਡਾਂ ਦੇ ਵਿੱਚ ਬਹੁਤ ਪੈਸਾ ਉਡਾਇਆ ਹੋਣਾ ਕਮਰੇ ਦੇ ਅੰਦਰ ਜਿਗਰਾ ਚਾਹੀਦਾ ਹੈ ਕਿ ਵੀ ਤੁਸੀਂ ਹਜ਼ਾਰਾਂ ਲੋਕਾਂ ਦੇ ਵਿੱਚ ਬਹਿ ਕੇ ਆਪਣਾ ਤਮਾਸ਼ਾ ਬਣਾ ਕੇ ਹੰਝੂ ਡੇਕ ਕੇ ਅਗਲਾ ਤੁਹਾਡਾ ਉਹ ਵੀ ਤੁਰਵਾ ਦਿੰਦਾ ਮਾਸਕ ਵੀ ਕਿ ਵੀ ਉਤਾਰ ਜਿਹੜਾ ਮਾਸਕ ਤੁਹਾਡਾ ਤਮਾਸ਼ਾ ਬਣਾ ਦਿੰਦਾ ਇਸ ਹੱਦ ਤੱਕ ਤੁਹਾਨੂੰ ਮਜਬੂਰ ਹੋਣਾ ਪਿਆ ਹੋਣਾ ਤੇ ਇਹਦਾ ਮਤਲਬ ਜਦ ਤੁਹਾਡੇ ਕੋਲ ਪੈਸੇ ਸੀਗੇ ਤਾਂ ਤੁਸੀਂ ਇਹੋ ਜਿਹੇ ਪਖੰਡਾਂ ਨੂੰ ਇਹ ਨਹੀਂ ਕਿ ਤੁਸੀਂ ਅੱਜ ਕਰ ਰਹੇ ਹੋ ਉਦੋਂ ਵੀ ਤੁਸੀਂ ਕਰਦੇ ਰਹੇ ਹੋਵੋਗੇ ਉਦੋਂ ਤੁਸੀਂ ਕਮਰੇ ਦੇ ਅੰਦਰ ਕਰਦੇ ਹੋਵੋਗੇ ਪ੍ਰੀਤ ਹਰਪਾਲ ਸਾਹਿਬ ਦਾ ਟਵੀਟ ਹੈ ਕਹਿੰਦੇ ਜੀ ਮੇਰੀ ਉਹਦੇ ਨਾਲ ਗੱਲ ਹੋਈ ਹੈ ਔਰ ਬਹੁਤ ਇੱਕ ਕਿਸਮ ਦਾ ਉਹਨੇ ਬੋਲਿਆ ਕਿ ਬਈ ਸਿੱਖਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ ਤੁਸੀਂ ਨਿੱਕੂ ਨੂੰ ਗਲਤ ਕਹਿ ਰਹੇ ਹੋ ਕਿ ਉਹ ਅਗਲਾ ਦੇਖੋ ਪੱਗ ਲਾ ਕੇ ਗਿਆ ਟੋਪੀ ਪਾ ਕੇ ਗਿਆ ਏਡਾ ਵੱਡਾ ਉਹਨੇ ਅਹਿਸਾਨ ਕੀਤਾ ਸਿੱਖਾਂ ਉੱਤੇ ਕਮਾਲ ਹੈ ਇੱਕ ਤੋਂ ਇੱਕ ਸਿਰੇ ਤੋਂ ਸਿਰਾ ਲਾਈ ਜਾਂਦੇ ਬੰਦੇ ਨਿੱਕੂ ਸਾਹਿਬ ਦਾ ਜਿਹੜਾ ਮੈਂ ਉਹ ਪੜ੍ਹਿਆ ਉਹਨਾਂ ਦਾ ਉਹਦੇ ਵਿੱਚ ਉਹਨੇ ਲਿਖਿਆ ਕਿ ਵੀ ਮੈਂ ਰਿਣੀ ਆ ਧੰਨਵਾਦੀ ਆ ਮੈਨੂੰ ਪੈਸੇ ਦੀ ਤੁਸੀਂ ਉਹ ਨਾ ਦੋ ਮੈਨੂੰ ਸ਼ੋਅ ਦੇ ਦੋ ਪਰ ਉਹਨੇ ਕਿਤੇ ਇਹ ਨਹੀਂ ਲਿਖਿਆ ਕਿ ਮੈਂ ਮਾਫੀ ਮੰਗਦਾ ਕਿ ਮੈਂ ਇੱਕ ਪਖੰਡ ਦੇ ਵਿੱਚ ਪੈ ਗਿਆ ਸੀਗਾ ਉਹ ਪਖੰਡ ਤੋਂ ਉਹ ਵੀ ਸ਼ਾਇਦ ਇਹ ਮੰਨ ਕੇ ਬੈਠਾ ਕਿ ਬਾਬੇ ਦੀ ਕਰਾਮਾਤ ਹੈ ਨਿੱਕੂ ਸਾਹਿਬ ਬਾਬੇ ਦੀ ਕਰਾਮਾਤ ਹੈ ਨਾ ਤੇ ਬਾਬੇ ਨੂੰ ਕਹੋ ਮੇਰੇ ਸ਼ੋਅ ਮੱਧ ਪ੍ਰਦੇਸ਼ ਆਪਣੇ ਇਲਾਕੇ ਚ ਲਵਾ ਕੇ ਦਿਖਾਏ ਪੰਜਾਬ ਤੁਹਾਨੂੰ ਸ਼ੋਅ ਦੇ ਰਿਹਾ ਉਹ ਕੋਈ ਚਮਤਕਾਰ ਨਹੀਂ ਹੈ ਉਹ ਤੁਹਾਨੂੰ ਪਿਆਰ ਕਰਦੇ ਸੀ ਜਿਹੜੇ ਲੋਕ ਅੱਜ ਵੀ ਤੁਹਾਨੂੰ ਪਿਆਰ ਕਰਦੇ ਆ ਤੁਹਾਡੇ ਤੇ ਇਹ ਕਹਿ ਕੇ ਕਿ ਯਾਰ ਸਾਡਾ ਭਰਾ ਮੁਸ਼ਕਿਲ ਚ ਆਪਾਂ ਨਾਲ ਖੜੇ ਹੁੰਦੇ ਆ ਤੁਸੀਂ ਸਿੱਧਾ ਵੀ ਅਗਰ ਟਵੀਟ ਕੀਤਾ ਹੁੰਦਾ ਨਾ ਕਿ ਮੈਂ ਪੰਜਾਬ ਦੇ ਨਾਲ ਗੱਲ ਕਰਨਾ ਚਾਹੁੰਦਾ ਕਿ ਪੰਜਾਬੀ ਉਹ ਮੈਂ ਮੁਸ਼ਕਿਲ ਚ ਆ ਮੈਨੂੰ ਸ਼ੋਅ ਚਾਹੀਦੇ ਨੇ ਮੈਨੂੰ ਮੈਂ ਕਹਿੰਦਾ ਇਸ ਤੋਂ 10 ਗੁਣਾ ਸ਼ੋਅ ਮਿਲਣੇ ਸੀ ਯਾਰ ਤੁਹਾਨੂੰ ਆ ਤੁਸੀਂ ਪਖੰਡ ਕਰਕੇ ਕਿੰਨੇ ਲੋਕਾਂ ਨੂੰ ਪਖੰਡ ਵੱਲ ਨੂੰ ਤੋਰਿਆ ਹੋਣਾ ਹੱਦ ਹੋਈ ਪੀ ਪੂਰੀ ਇੰਡਸਟਰੀ ਜਿਹੜੀ ਹੈਗੀ ਹੈ ਸਿੰਗਰਾਂ ਦੀ ਇਹ ਕਿਸੇ ਨੇ ਨਹੀਂ ਤੁਹਾਨੂੰ ਟੋਕਿਆ ਕਿ ਯਾਰ ਭਰਾਵਾ ਪਖੰਡ ਨਾ ਕਰ ਪਖੰਡ ਨਾ ਤਾਂ ਤੂੰ ਕਰ ਤੇ ਨਾ ਹੀ ਇਹਨੂੰ ਵਧਾ ਆਮ ਬੰਦਾ ਜਿਹੜਾ ਉਹ ਜਿਹੜਾ ਤੁਹਾਨੂੰ ਵੇਖਦਾ ਉਹ ਇਹਨਾਂ ਪਖੰਡਾਂ ਵੱਲ ਨੂੰ ਖਿੱਚਿਆ ਜਾਂਦਾ ਤੁਸੀਂ ਕਿਸੇ ਇੱਕ ਨੇ ਵੀ ਇਸ ਦਾ ਖੰਡਨ ਨਹੀਂ ਕੀਤਾ ਇਸ ਦਾ ਖੰਡਨ ਹੋਣਾ ਐਟਲੀਸਟ ਤੁਹਾਡੇ ਵੱਲੋਂ ਨਿੱਕੂ ਸਾਹਿਬ ਤੁਹਾਡੇ ਵੱਲੋਂ ਇਸ ਦਾ ਖੰਡਨ ਹੋਣਾ ਜ਼ਰੂਰੀ ਹੈ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇੱਥੇ ਬਾਬੇ ਦੀ ਕਰਾਮਾਤ ਤੇ ਬਾਬੇ ਦੀ ਭਾਸ਼ਾ ਚ ਗਾਣੇ ਗਾਓ ਯਾਰ ਕੋਈ ਪਰੇਸ਼ਾਨੀ ਨਹੀਂ ਬਾਬੇ ਦੀ ਭਾਸ਼ਾ ਚ ਗਾਣੇ ਗਾਓ ਗਵਾਓ ਉੱਥੇ ਬਾਬੇ ਨੂੰ ਕਹੋ ਤੁਹਾਡੇ ਸ਼ੋਅ ਵੀ ਲਵਾਵੇ ਵੇਚਣਾ ਪੰਜਾਬ ਵੇਚਣੀ ਪੰਜਾਬੀ ਵੇਚਣੀ ਤੁਸੀਂ ਆਪਣੀ ਪੱਗ ਔਰ ਕੋਡੇ ਹੋਣਾ ਤੁਸੀਂ ਬਾਬੇ ਅੱਗੇ ਇਹ ਤਾਂ ਸਹੀ ਨਹੀਂ ਸ਼ਰਮ ਵਾਲੀ ਗੱਲ ਹੈ ਮੈਨੂੰ ਤਾਂ ਬਹੁਤ ਸ਼ਰਮ ਆਈ ਉਹ ਵੀਡੀਓ ਵੇਖ ਕੇ ਵੀ ਉਸ ਦੇ ਬਾਅਦ ਇਹ ਸਿੰਗਰਾਂ ਦੇ ਜਿਹੜੇ ਵਰਤਾਰੇ ਦੇਖ ਕੇ ਕਿ ਬਈ ਮੈਂ ਤੇਰੇ ਨਾਲ ਹਾਂ ਬ੍ਰੋ ਮੈਂ ਤੈਨੂੰ ਕੰਮ ਦਿਆਂਗਾ ਮੈਂ ਤੈਨੂੰ ਇਹ ਦਿਆਂਗਾ ਇਹ ਸਭ ਕਿਸੇ ਇੱਕ ਨੇ ਨਹੀਂ ਬੋਲਿਆ ਕਿ ਪਖੰਡਵਾਦ ਨੂੰ ਵਧਾ ਨਾ ਵੈਰੀ ਸੈਡ